ਸਤਿ ਸ਼੍ਰੀ ਅਕਾਲ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਛ ਲੈਣਾ ਅਸੀਂ ਕੈਟਰਪਿਲਰ 'ਤੇ ਬੋਲਣ ਜਾ ਰਹੇ ਹਾਂ। ਜਿਹੜੀ ਫਰਮਾਇਸ਼ ਸੀ ਸਾਰੇ ਮਿੱਤਰਾਂ ਦੀ, ਕਹਿੰਦਾ ਯੈਲੋ ਕਲਰ ਆ ਇਹਦਾ 'ਤੇ ਐਲਾਨ ਇਸ ਦੇ ਪਿਓਰੀਆ ਸ਼ਹਿਰ 'ਚ ਬਣਦੀ ਆ, ਜਿੱਥੇ ਜਾ ਕੇ ਦੂਜੀਆਂ ਹੱਥ ਖੜ੍ਹੇ ਕਰ ਜਾਂਦੀਆਂ, ਉੱਥੇ ਹਿੱਕਾਂ ਤੜਦੀ ਆ, ਉਹ ਤੋਂ ਖਰਚਾ ਨਹੀਂ ਚੱਕਿਆ ਜਾਂਦਾ ਇਹਦਾ, ਜਿਹੜਾ ਥੁੱਕ ਲੁੱਕ ਨਾਲ ਸਾਰਦਾ। ਇਹ ਗਰਲਫਰੈਂਡ ਆ 379 ਦੀ ਪਰ ਟਰਾਈ ਏ 900 ਵੀ ਮਾਰਦਾ, 15-15 ਲੱਖ ਚੱਲ ਕੇ ਵੀ ਇਹਨੂੰ ਚਾਬੀ ਨਹੀਂ ਲੱਗੀ। ਚਾਬੀ T600 ਅਤੇ 660 ਇਹਨੂੰ ਭਾਬੀ ਕਹਿੰਦੇ ਆ। ਭਾਬੀ ਜੇ ਨਵੀਂ ਜੀ ਉਮਰ ਦਾ ਮੁੰਡਾ ਬੈਠਾ ਹੋਵੇ ਸੀਟ 'ਤੇ, ਪਿੱਛੇ ਛੱਡ ਜਾਂਦੀ ਆ ਕਾਰਾਂ, ਪੇਂਡੂ ਖੇਡ ਮੇਲਿਆਂ 'ਤੇ ਇਹਦੀਆਂ ਢਾਡੀ ਗਾਉਂਦੇ ਆ ਵਾਰਾਂ। ਕੋਈ ਕਹਿੰਦਾ ਇਹਨੂੰ ਸੋਹਣੀ, ਕੋਈ ਕਹਿੰਦਾ ਹੀਰ 'ਤੇ, ਕੋਈ ਆਖ ਕੇ ਬੁਲਾਉਂਦਾ ਇਹਨੂੰ ਸੱਸੀ ਆ। ਸੈਂਡੀਆ ਗੋਵਾਲੀ 'ਤੇ ਚੜ੍ਹ ਕੇ ਉੱਚੀ ਉੱਚੀ 80 ਹੈ, 60 ਤੋਂ ਪ੍ਰੈਸ਼ਰ ਥੱਲੇ ਨਹੀਂ ਸੜਦੀ, ਭਾਵੇਂ ਹੋਵੇ ਲੋਹੜਿਆਂ ਦੀ ਗਰਮੀ 'ਤੇ, ਭਾਵੇਂ ਹੋਵੇ 80,000 ਵੇਟ। ਗਰੇਪ ਵਾਈਨ ਵਾਲੀ ਨੂੰ ਵੇਖ ਕੇ ਕਹਿੰਦੀ ਆ, ਖੜ੍ਹ ਜਾ ਤੇਰੀ ਵੀ ਲੈਂਦੀ ਆ ਝੱਗੇ ਨਾਲ ਮੇਚ। ਜਿਹੜੇ ਇੰਜੀਨੀਅਰਾਂ ਨੇ ਬਣਾਇਆ ਇਹਨੂੰ, ਰੱਬ ਤੰਦਰੁਸਤੀ ਬਖਸ਼ੇ ਉਹਨਾਂ ਨੇ ਅੰਬਰੇਲਾ ਨੂੰ। ਗੁੱਟੋਂ ਫੜ ਕੇ ਧੂਈ ਆਉਂਦੀ ਹੈ ਕੈਨੇਡਾ 'ਚ ਵੀ ਟ੍ਰੇਨਾਂ ਨੂੰ, ਟਰਬੋ ਦੀ ਸੀਟੀ ਸੁਣਨ ਵਾਲੀ ਹੁੰਦੀ ਹੈ। ਜਦੋਂ 18ਵਾਂ ਹਾਈ ਲਾਉਂਦੇ ਆ 65 'ਤੇ ਚਾੜ ਕੇ, ਆ 70-70 ਵਾਲੀਆਂ ਤਾਂ ਇਹਨੇ ਪਾੜ ਕੇ ਰੱਖਤੀਆਂ, ਪਾੜ ਕੇ 9,00,000 ਚੱਲੀ ਰਹੇ। ਜੇ ਮੇਨ ਰਾਡ ਦਾ ਕੰਮ ਹੋ ਜੇ ਫਿਰ ਤਾਂ ਸਾਰੀ ਉਮਰ ਮਰਦੀ ਨਹੀਂ। ਬੇਕਰ ਵਾਲੀ ਨੇ ਤਿੱਖੜ ਦੁਪਹਿਰੇ ਹੀ ਮੱਥਾ ਲਾ ਲੈਂਦੀ ਆ, ਸਾਲੀ ਡਰਦੀ ਨਹੀਂ, ਹਾਰਦਾ ਕਦੇ ਮੂੰਹ ਨਹੀਂ ਵੇਖਿਆ ਨੇ, ਘਰ ਨੂੰ ਮੁੜਦੀ ਆ ਇਹ ਜਿੱਤ ਕੇ। ਪੌਟੇ ਲਾ ਕੇ ਚੜ੍ਹੀ ਆਏ ਐਸ਼ਲੈਂਡ ਦੀ ਹਿੱਕ 'ਤੇ। 2010 ਤੋਂ ਬਾਅਦ ਭਾਵੇਂ ਬੰਦ ਹੋ ਗਈ ਪਰ ਫਿਰ ਵੀ ਇਹਦੀ ਸੜਕਾਂ 'ਤੇ ਠੁੱਕ ਹੈ। ਜਿਹੜਾ ਇੰਡੀਆ 'ਚ 855 ਉਹ ਇਹਦੀ ਭੂਆ ਦਾ ਪੁੱਤ ਹੈ। ਰੰਗ ਦੀ ਖੱਟੀ 'ਚ ਮਜਾਜਾਂ ਦੀ ਪੱਟੀ 'ਚ ਬਰਾਣਾ ਦੇ ਹਰਜੀਤ ਜਿੰਨਾ ਜ਼ੋਰ ਹੈ। 6 ਕੁਆਟਰ ਦੇ ਨਾਲ 20-50 ਟੋਰਕ ਦੀ ਤਾਂ ਸਾਲੀ ਗੱਲ ਹੀ ਹੋਰ ਹੈ। ਹਿੱਲਾਂ ਨੂੰ ਵੇਖ ਕੇ ਘਬਰਾਉਂਦੀ ਨਹੀਂ, ਸਗੋਂ ਦੰਦ ਕੱਢਦੀ ਆ ਸ਼ੇਰ ਦੀ ਬੱਚੀ। ਜੀ ਕਰਦਾ ਹੁੱਡ ਚੱਕ ਕੇ ਰੜਿਆਲੇ ਵਾਲਿਆ, ਕੈਟ ਦੀ ਪੱਪੀ ਲੈ ਲਾਂ ਪੱਪੀ, ਕੈਟ ਦੀ ਪੱਪੀ ਲੈ ਲਾਂ ਪੱਪੀ।